साइकिल आई सर भाई नमो नहीं पाया आया दे दो बाबा दे रही है अभी जीरा दे हेलो बाल्टी में जीरा ठीक है हाँ मैं वो बड़ा रही है कहते मैं ऐसे ही रहूं तो वो बैठ गया आ रहे थे अभी चलेगा नहीं चल रहा है चलना क्या अल्लाह पाक नहीं क्या जोड़ दिए तो मेरे चल जाना ना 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 तू की क्या मैं की क्या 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 अगला तो मेरा आग हम कहते यार
चाह चली नहीं यार, चाह अच्छी नहीं अभी चाह लेंगे फिर। अब क्या तीला दोनों लास्ट तक कीमत ले देना। मैं कहना यार टीवी ਨੂੰ ਬੁਲਾ ਲੈ ਯਾਰ, ਸਵਾਦ ਨੂੰ ਬੁਲਾ ਲਿਆ ਕਰ। ਕਾਲੀ ਕੋਲ ਯਾਰ ਚਿੜੀ ਬਣਾਈ ਸੀ, ਚਿੜੀ ਆ ਜਾਏਗਾ ਜਾਕੜ ਭੱਜੀ ਪੈ ਉਹ ਤੇ ਆਪੀ ਆ ਜਾਏਗਾ, ਉਹਨੇ ਆ ਜਾਏਗਾ ਸਵਾਦ ਨੂੰ। ਮੈਂ ਕਿਹਾ ਬੁਲਾ ਲਿਆ ਕਰੋ ਯਾਰ, ਆਪੀ ਮੇਰਾ ਦੁਸ਼ਮਣ ਵੀ ਚੋਕਰੀ ਲੈ ਲਿਆ, ਉਹਨੂੰ ਬੁਲਾ ਲਿਆ। ਮੈਂ ਪੁੱਛਿਆ ਉਹਨੂੰ ਗੱਲ ਕਰਵਾ, ਮੈਂ ਕਿਹਾ ਤੂੰ ਕੀ ਕਹਿੰਦਾ ਇਹਨੂੰ ਕੱਢ ਤੇ ਮੈਨੂੰ ਰੱਖ। ਤੂੰ ਇਹਦਾ ਗੱਲ ਕਿਉਂ ਕੀਤੀ ਉਹ ਤੇ ਮੰਨੇਗਾ ਨਹੀਂ ਕਦੇ ਵੀ। ਉਹ ਕਦੇ ਵੀ ਨਹੀਂ ਮੰਨੇਗਾ, ਤੂੰ ਮਰਜ਼ੀ ਹੀ ਹੈ। आई लकड़ी यार फटी गिली रहेगी फटी गिली रहेगी। दे दे भाई ना दो पानी सारा भाटी। हाँ दूसरे काम करेगी, पानी गिलास हर चीज। ਅੱਠ ਵਜੇ ਆਦਾ ਭਾਜੀ, ਆਹ ਉੱਥੋਂ 8 ਵਜੇ ਨਿਕਲਦਾ ਨਹੀਂ। ਕਾਦਾ ਦਾ ਸਾਥ ਦਿੰਦਾ ਪਿਆ ਯਾਰ, ਉਹ ਸਹੀ ਕੰਮ ਨਾਲ ਕੁੜੀ ਅਲੱਗ ਕਰਦਾ ਉਹ ਕੁੜੀ ਨੂੰ। ਅੱਜ 200 5-350 ਯਾਰ ਪਰੇ ਗੱਲ ਹੈਗੀ ਹੈ। ਮੈਂ ਨਾ ਲੋਕ ਕਹਿੰਦਾ ਗੇਮ ਪਾਣੀ ਟਿੱਕੀਆਂ ਚਲਾ ਦੇਣੀਆਂ ਤੇਰੀਆਂ। ਆਹ ਤੇ ਭਾਜੀ ਟਿੱਕੀ ਚੱਲ ਜਾਏਗੀ, ਟਿੱਕੀ ਦੀ ਬੜੀ ਚੱਲਣੀ ਹੈ। ਇਹ ਵੀ ਜਿਹੜਾ ਖਾਂਦਾ ਦੁਬਾਰਾ ਆਉਂਦਾ ਯਾਰ। ਉਹਦਾ ਭਾਈ 12 ਜਿਹੜੇ ਯਾਰ 12 ਕੇ ਕੋਈ ਚੱਕਰ ਨਹੀਂ ਪਾਏਗਾ। ਬੈਂਚ ਲੱਭਦੇ ਫਿਰਦੇ ਪਏ ਨੇ। 12 ਕੇ ਕੋਈ ਚੱਕਰ ਕਿਸੇ ਦਾ ਨਹੀਂ ਹੈਗਾ। 12 ਕੇ ਕੋਈ ਰੋਜ਼ ਨਹੀਂ ਕਿਸੇ ਦਾ। ਆਹ ਤੇ ਬੈਂਚ ਨਹੀਂ, ਉਹ ਜਗ੍ਹਾ ਨਹੀਂ ਕਿੱਥੋਂ ਦੇਗਾ ਗਰੀਬ ਆ। ਨਹੀਂ ਬਣ ਸਕਦੀ, ਉੱਤੋਂ ਛੱਤ ਜਾਂਦੀ ਹੈ ਕਿਉਂ ਭੈਣ, ਉਹ ਛੱਤ ਜਾਂਦੀ ਉੱਤੋਂ ਜ਼ਰੂਰ ਖੰਭੇ ਜੀ ਬਣਨਾ ਯਾਰ। ਸ਼ਾਂਤ ਵੀ ਤੁਸੀਂ ਸਤਾ ਨਹੀਂ ਮੈਂ ਨਹੀਂ ਕਰਦਾ ਬੰਦੇ ਉੱਤੇ ਕੀਮਾ ਪਾ ਕੇ ਦੇਣਾ ਨੇ। ਉਹ ਉਹਨਾਂ ਨੂੰ ਕੀਮਾ ਕਰਨਾ ਸਾਰਿਆਂ ਨੂੰ ਉੱਤੇ ਪਾ ਕੇ ਦੇਣਾ। ਇਹ ਨਾ ਹਰੇ ਥੇ ਉਹਨਾਂ ਦੇ ਦੇ ਲੈਂਦੇ ਜਿਹਨਾਂ ਨਹੀਂ ਪੁੱਛ ਲੈ ਕਾੜਾ ਬਣਾ ਕੇ ਲੈਣੇ। ਸਭ ਸਾਰੇ ਹੀ ਜੋਟੇ ਨੇ, ਸਾਰੇ ਦੋਬੜੇ ਤੇ ਦੋਬੜੇ ਲਾ पूरे कहना सब की हो नहीं यार। 3 दिन के पैसे ले नाली कितने नाली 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 आप ही रखना। मैं नहीं रखी है नाली नहीं रखी शहर बैठा है उसको काम करते सारा सामान भाई रात 2 दिन देखिए खूबिया काम करना भाई यार ना बुढ़ी नहीं पता होगा नहीं ना पता कागरी डिमांड जी है। दो दे आहो यार वो मैं तो ज़्यादा नहीं खाने यार की कर रहे कल मैं नाली आप देखिए कल आप देखिए। हाँ बोलना नहीं परसों देखिए भाई मिट्टू देखा था मैं
ਥੱਲੇ ਵਾਲੇ ਦੇਖੇ ਥੱਲੇ ਵਾਲੇ ਥੱਲੇ ਵਾਲੀ ਟੋਪੀ ਦੋ ਨਾਮ ਦੇ ਫੜੀ ਯਾਰ ਮੈਨੂੰ ਕਹਿ ਰਿਹਾ ਮੈਂ ਤਾਂ ਤੁਹਾਡਾ ਕੋਈ ਗੱਲ ਮੇਰੇ ਕੋਲ ਨਹੀਂ ਗਏ ਮੈਨੂੰ ਕਹਿ ਰਹੇ ਮੈਂ ਤਾਂ ਗੱਲ ਮੈਂ ਆਪੇ ਕਿੱਥੇ ਗੱਲ ਨਾ ਦੋ ਨਾਮ ਦੇ ਇਹ ਵਾਹ ਬੜੇ ਕਿ ਨਾਮ ਯਾਰ ਥੋੜਾ ਅੱਛਾ